बिस्मिल्लाहिर्रहमानिर्रहीम अस्सलामुअलैकुम की हाल चाल सर तुम्हें अल्हम्दुलिल्लाह जी बच्चों स्कूल छड़ के वापस आ गए और सब तो पहले हूँ ना खरगोशों का कोई खाण पीन का बंदोबस्त करते हैं। ये बेचारे ने इंतजार कर रहे हैं क्योंकि शाम में इन्होंने खाना कोई नहीं पाया सी और तरबूज जड़ा पाया सी। सुबह सुबह इन्होंने देखो किन्ना शोर पाया होया मुर्गियां तो सुबह सुबह बाहर कढ़ देते तो अपना खाना आप खुद ही जड़ा कहना खादियां और इसका जो कार है ना जी ए खड़ा होया माशाल्लाह शुक्र है मुर्गी कोई ना मरदी बिल्कुल नहीं पई बिल्कुल ना सेहतमंद हो गई सैट हो गई। उनकी वजह पता ही की है मुर्गियां क्यों नहीं मारिया सेहतमंद सारिया क्यों हो गई ने उनकी वजह है कि इन्होंने सारिया मेरिया मिर्चा वगैरह खा के ना अपना हाजमा जरा दुरुस्त कर रहा तो इस करके कोई भी नहीं माशाल्लाह सारिया सेहतमंद हाजमा दुरुस्त इन्होंने मिर्चा खा लिया ने सारिया मेरिया इधर देखो सारे पत्ते मिर्चा दे खा गई ने देखो मिर्चा मिर्चा सिर्फ नज़र आ रही तन बैक साइड तो आओ तो पट्ठे ही पट्ठे नज़र आते हैं सारे पास जितों मर्जी पट लगी क्योंकि सारे को पूछा हुआ ज़्यादातर इस जगह मैं पट के लै जाना परली साइड तो इतों छोटे छोटे जोड़े है पट्टे हैं खरगोश ना बड़ी शौक न खाते हैं रोज़ की मेरी जी ड्यूटी बनी हुई है हूँ इस तुम बाद जो इन्हों खरगोशों पट्ठे पुट्ठे पा के सारे दाना वगैरह पा के और इस तो बाद फिर हम मोटू पतले की वारी होगी उन्होंने खाना खिलावे देख दे वेख उत्ते उत्ते चढ़ते हैं मोटू पतलू खाना बाद पाने सब तो पहले जी आप नाश्ता करना क्योंकि अज ना मिस्त्री भाई भी आना बाकी तो जरा एक छप्पर जहा रहा है ना वो बनाना है। बेगम साहब झाड़ू वगैरह दे रही थी और अब्दुल हादी साहब अंदर जोड़ा है ना रो रहा और बेगम साहब नाश्ता मेरा जरा अंदर रख के आ गई है लाइट ही बंद कर दे अंदरली और मैं क्या जी मैं बहर बैठ के जरा नाश्ता कराँगा इतने और अज मैं होटल तो लैके आया हलीम और नाल जो है ना नान ते नाल चाय। बेगम साहबा कोई डिफरेंट तरह का नाश्ता वगैरह तो जो बनाती कोई नहीं रोज दिन की रूटीन है कड़ी चीज़ भला चाय पराठा अंडा चाय पराठा अंडा इस करके मैं अज ना डिफरेंट लैन का मैं चलो अज तो कोई नवी शाय खाइए मोटू पतले का खाना रेडी हो गया और बेगम साहब बाहर ही लैके आऊँ इतने रख के बाहर लैमने मैं अज को थोड़ा बहुत भी मौसम देख लवन गए असल डर बड़ा लगता हूँ ना काफ़ी व्डे हो गए ना किधरे उड ना जावन बस ये तुम विखाना कि हूँ किन्ने व्डे हो गए ने उड उड के आवन के पज पज के आ जाओ आ जाओ आ जाओ आ जाओ आ जाओ आ जाओ हम ना उड़न की कोशिश करते हैं कि असं जेड़ा ना उड़ जाइए क्योंकि ना व्डे हो गए ने हूँ हूँ तुम व्डे बंदे बन गए हैं हूँ तुम व्डे बंदे बन गए दोनों जने हैं चल आ जाओ आ जाओ आ जाओ आ जाओ चलिए बाहर खाना नहीं खाना है इन्हों की पूछ दे जेड़े है ना पार है नीले कलर के भी निकलते पे पीले भी ब्लैक भी और ग्रीन भी ग्रीन पैरट नहीं है क्योंकि रात तोते मेरे ख्याल इवें निकलते हैं ज़्यादातर तोते जो है ना मैं वेखे ने उन्होंने समझो कि ना सारे पार जो ग्रीन होंगे ने इन्हों सारे पार जो ग्रीन कोई नहीं कोई ऑफ वाइट ने कोई ग्रे कलर के ने कोई कुछ किसी कलर के कोई किसी कलर के मिक्स जो है सारे ब्लैक है वाइट नज़र आते और बैक साइड तो भी खीवे ना मैं देखो तो बैक साइड इनकी बिल्कुल जी है ना ग्रे कलर की हैगी वाइट से ग्रे लड़ना लड़ना मैं खाना खिला के इन्हों इन्हों उड़ा के चेक करते हैं कि उड़ते हैं इन्होंने फर्स्ट फ्लाइंग जी चेक करनी क्योंकि काफ़ी दिनों तो कोशिश कर रहे हैं जरा ना उड़न की पहले इन्होंने खाना खिलाने आज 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 तू ही आ जा खाना तैयार हो गया इन्हों वेख उड़ के आने आ जा आ दे आ जा आ जा आ जा आ जा आ जा आ जा खाना वगैरा खिला दिता हूं फिर भी जो हाल हल पाई हुई इन्होंने बहुत ही ज्यादा बोलते ने कन्न खा लेंदे ने मेरा कन्न ओ चुप कर दे चुप कर दे मिस्त्री भाई और भी आ गए ना और मैं ना मुर्गिया ना पान लगे जी रोटी वगैरह दाने जड़े है ना खत्म हो पे ने
ਮੈਂ ਕਿਹਾ ਚਲੋ ਇਹਦੇ ਤੇ ਗੁਜ਼ਾਰਾ ਜਿਹੜਾ ਇਹਨਾਂ ਦਾ ਕਰਨੇ ਆ ਖਾ ਲਓ ਖਾ ਲਓ ਖਾ ਲਓ ਖਾ ਲਓ ਮਿਸਤਰੀ ਬਾਈ ਨੂੰ ਮਿਹਨਤ ਮੁਨਤ ਕਰਦੇ ਹਾਂ ਕਿ ਅੱਜ ਜਿਹੜਾ ਨਾ ਮੇਰਾ ਉਹਦਾ ਕੰਮ ਜਿਹੜਾ ਨੂੰ ਅਗਰ ਖਤਮ ਕਰ ਦੇਵੇ ਨਾ ਤਾਂ ਕਾਫੀ ਜ਼ਿਆਦਾ ਟੈਨਸ਼ਨ ਦੂਰ ਹੋ ਜਾਵੇਗੀ ਔਰ ਸੁਬਹ ਸੁਬਹ ਪੈਸੇ ਘਰ ਕੋ ਲੈਣੇ ਸੀ ਸ਼ੁਕਰ ਪੈਸੇ ਜਿਹੜਾ ਹੈਗਾ ਨਾ ਮਿਲ ਗਏ ਇਨਸ਼ਾਅੱਲਾ ਜਿਹੜਾ ਨਾ ਸ਼ਟਰ ਵਗੈਰਾ ਪੈਸੇ ਸਮਝ ਕੇ ਉਤਾਰੇ ਮੈਂ ਉਹਨਾਂ ਕੋਲ ਲੈ ਕੇ ਆਉਂਦੇ ਉਹਨਾਂ ਮੇਰੇ ਕੋਲ ਸਮਝ ਕੇ ਉਤਾਰੇ ਲਏ ਹੋਏ ਸੀ ਪੈਸੇ ਈਦ ਦਾ ਸਮਾਨ ਵਗੈਰਾ ਲੈਣ ਵਾਸਤੇ ਇੱਕ ਦੋਸਤ ਨੇ ਅਤੇ ਉਹਨੇ ਅੱਜ ਸਮਝ ਕੇ ਦੇ ਦਿੱਤੇ ਨੇ ਹੁਣ ਸੋਚ ਰਿਹਾ ਕਿ ਸ਼ਟਰ ਵਗੈਰਾ ਜਿਹੜਾ ਹੈਗਾ ਨਾ ਉਹ ਵੀ ਲਵਾਉਂਦੇ ਹਾਂ ਕੋਈ ਪੁੱਛਣੇ ਆ ਕਿੰਨੇ ਕੁ ਦਾ ਜਿਹੜਾ ਹੈਗਾ ਲੱਗਦਾ ਅਗਰ ਕੋਈ ਮਹਿੰਗਾ ਮੂੰਗਾ ਹੋਇਆ ਤਾਂ ਫਿਰ 4 ਦਿਨ ਠਹਿਰ ਕੇ ਲਵਾ ਲਵਾਂਗੇ ਅਗਰ ਕੋਈ ਸਸਤਾ ਹੋਇਆ ਮਤਲਬ ਕੋਈ 30,000 ਦਾ ਰਾਉਂਡ ਬਾਉਂਡ 'ਚ ਹੋਇਆ ਨਾ ਤਾਂ ਉਹ ਵੀ ਲਵਾਉਂਦੇ ਹਾਂ ਉਸ ਤੋਂ ਇਲਾਵਾ ਜਿੰਨਾ ਕੰਮ ਰਹਿੰਦਾ ਹੈਗਾ ਨਾ ਉਹ ਸਾਰਾ ਮੁਕੰਮਲ ਕਰਾਉਂਦੇ ਹਾਂ ਕਿਉਂਕਿ ਨਾ ਸੁਣਾ ਨੇ ਚਾਹ ਰਿਹਾ ਕਿ ਪੈਟਰੋਲ ਜਿਹੜਾ ਹੈਗਾ ਨਾ ਸਸਤਾ ਹੋਣ ਲੱਗੇ ਅਗਰ ਪੈਟਰੋਲ ਸਸਤਾ ਹੋ ਗਿਆ ਨਾ ਤਾਂ ਉਹਦੇ ਵਿੱਚ ਲੋਹਾ ਵਗੈਰਾ ਜਿਹੜਾ ਨਾ ਕਾਫੀ ਜ਼ਿਆਦਾ ਸਾਰੀ ਹਰ ਸ਼ਾਇਦ ਤਕਰੀਬਨ ਜਿਹੜੀ ਹੈਗੀ ਨਾ ਸਸਤੀ ਹੋਵੇਗੀ ਲੋਹਾ ਸੀਮੈਂਟ ਹੀ ਹੋਣਗੀ ਸਾਰੀ ਹਰ ਸ਼ਾਇਦ ਇਸੇ ਕਰਕੇ ਮੈਂ ਸੋਚ ਰਿਹਾ ਸੀ ਅਗਰ ਸਸਤਾ ਹੋ ਜਾਂਦਾ ਨਾ ਪੈਟਰੋਲ ਅਤੇ ਆਟੋਮੈਟਿਕ ਜਿਹੜਾ ਹੈਗਾ ਨਾ ਸ਼ਟਰ ਵਗੈਰਾ ਜਿਹੜਾ 30,000 'ਚ ਆਉਣਾ ਉਹਨੂੰ 25,000 'ਚ ਬਣੇਗਾ 4-5,000 ਦੀ ਬੱਚਤ ਹੋ ਜਾਵੇਗੀ ਇੱਕ ਤਰਬੂਜ਼ ਜਿਹੜਾ ਹੈਗਾ ਨਾ ਕੱਲ੍ਹ ਨਿਕਲਿਆ ਖਰਾਬ ਇੱਥੇ ਪਾਤਾ ਨਾਲ ਪਰਿੰਦੇ ਵੀ ਖਾ ਰਹੇ ਨੇ ਔਰ ਦੂਸਰੀਆਂ ਚੀਜ਼ਾਂ ਜਿਹੜੀਆਂ ਖਾ ਰਹੀਆਂ ਖਰਾਬ ਵੈਸੇ ਤਾਂ ਬਿਲਕੁਲ ਲਾਲ ਹੈਗਾ ਖਾਣ ਦੇ ਲਾਇਕ ਵੀ ਹੈ ਲੇਕਿਨ ਇਹਨਾਂ ਦੇ ਵਿੱਚ ਨਾ ਜੜ੍ਹਾਂ ਜਿਹੀਆਂ ਬਣੀਆਂ ਹੋਈਆਂ ਔਰ ਜ਼ਿਆਦਾ ਪੱਕ ਕੇ ਤਿਆਰ ਹੋ ਗਏ ਸੀ ਦੇਖ ਰਹੇ ਹੋ ਐਂ ਪੀਲੀਆਂ ਪੀਲੀਆਂ ਜੜ੍ਹਾਂ ਜਿਹੀਆਂ ਬਣ ਗਈਆਂ ਨੇ ਜ਼ਿਆਦਾ ਪੱਕ ਕੇ ਤਿਆਰ ਹੋ ਗਏ ਇਸ ਕਰਕੇ ਚਲਦੇ ਹਾਂ ਚੱਲ ਕੇ ਦੇਖਦੇ ਹਾਂ ਮਿਸਤਰੀ ਭਾਈ ਜਿਹੜਾ ਉਹਨਾਂ ਦਾ ਕੰਮ ਕਰ ਰਿਹਾ ਕਿੰਨਾ ਕੁ ਉਹਨੇ ਕੀਤਾ ਇੱਧਰੋਂ ਵੀ ਸਾਰੀ ਦੀਵਾਰ ਜਿਹੜੀ ਇਹਨੇ ਗਿਰਾ ਦਿੱਤੀ ਹੈ ਬਲਕਿ ਉਹ ਖੁੱਡਿਆਂ ਤੱਕ ਜਿਹੜੀ ਨਾ ਸਾਰੀ ਹੈ ਇੱਟਾਂ ਜਿਹੜੀਆਂ ਨਾ ਸਾਰੀਆਂ ਚੁੱਕ ਕੇ ਜੜਨਾ ਉਸ ਘਰ ਦੇ ਵਿੱਚ ਲੈ ਜਾਵਾਂਗੇ ਉੱਧਰ ਜਿਹੜਾ ਹੈਗਾ ਨੂੰ ਕੋਈ ਖੁੱਡੇ ਵਗੈਰਾ ਬਣਾ ਲਵਾਂਗੇ ਕਿਉਂਕਿ ਹੁਣ ਇਹ ਤਾਂ ਫਜ਼ੂਲ ਨਾਲ ਲੱਗੀਆਂ ਹੋਈਆਂ ਨੇ ਕਿਉਂਕਿ ਪਰਲੀ ਸਾਈਡ ਤੋਂ ਕਮਰੇ ਵਗੈਰਾ ਬਣ ਗਏ ਨਾ ਅਤੇ ਹੁਣ ਸਾਰੀ ਦੀਵਾਰ ਜਿਹੜੀ ਤਕਰੀਬਨ ਜਿੰਨੀ ਦੇਰ ਤੱਕ ਖੁੱਡੇ ਹੈਗੇ ਨਾ ਉੱਥੇ ਤੱਕ ਸਾਰੀ ਪੱਟ ਲਵਾਂਗੇ ਵੱਜ ਕੇ ਲੰਘਣਾ ਪੈਂਦਾ ਕਿਉਂਕਿ ਟ੍ਰੈਫਿਕ ਜਿਹੜੀ ਨਾ ਬੜੀ ਤੇਜ਼ ਚੱਲੀ ਹੁੰਦੀ ਹੈ ਡੋਗੀ ਜਿਹੜਾ ਹੈਗਾ ਨਾ ਸੋ ਰਿਹਾ ਆਰਾਮ ਨਾਲ ਔਰ ਮਿਸਤਰੀ ਬਾਈ ਔਰ ਮੁੰਨ ਜਿਹੜਾ ਹੈਗਾ ਨਾ ਕੰਪਲੀਟ ਕਰ ਲਿਆ ਚਲੋ ਇੱਟਾਂ ਮੈਂ ਪੱਟ ਦਿੱਤੀਆਂ ਇੱਟਾਂ ਪੱਟੀਆਂ ਪਈਆਂ ਕਾਫੀ ਸਾਰੀਆਂ ਇਹ ਤਕਰੀਬਨ 8-9 ਵਾਰ ਬੈਕ ਸਾਈਡ ਤੋਂ ਫਿਰ ਹੋਰ ਦੇਣੇ ਪੈ ਰਹੇ ਨੇ ਕਿਉਂਕਿ ਨਾ ਇਹ ਮੁੰਨ ਦੇ ਬਰਾਬਰ ਜਿਹੜਾ ਹੈਗਾ ਨਾ ਕਰਾਂਗੇ ਉਸ ਦੇ ਬਰਾਬਰ ਹੀ ਛੱਪੜ ਜਿਹੜਾ ਹੈਗਾ ਨਾ ਇਹ ਵੀ ਪਾਉਣਾ ਉਮੀਦ ਹੈ ਇਨਸ਼ਾਅੱਲਾ ਸ਼ਾਮ ਤੱਕ ਨਾ ਕਾਫੀ ਜ਼ਿਆਦਾ ਕੰਮ ਨਾ ਕੰਪਲੀਟ ਹੋ ਜਾਵੇਗਾ ਇਨਸ਼ਾਅੱਲਾ ਕਾਫੀ ਸਾਰੇ ਕਮੈਂਟ ਆ ਰਹੇ ਸੀ ਨਵਾਜ਼ ਭਾਈ ਬੈਕ ਸਾਈਡ ਵਾਲੀ ਦੀਵਾਰ ਨਾ ਕੰਪਲੀਟ ਕਰਾ ਲਓ ਦੀਵਾਰ ਬੈਕ ਸਾਈਡ ਵਾਲੀ ਕੰਪਲੀਟ ਹਾਲੇ ਤੱਕ ਨਹੀਂ ਕਰਨੀ ਇਹਦੇ ਮੇਰੀ ਦਿਲ ਹੈ ਕਿ ਬੈਕ ਸਾਈਡ 'ਤੇ ਨਾ ਮਾੜੀ ਮੋਟੀ ਨਾ ਗ੍ਰਿਲ ਲਾਵੀਏ ਜਿੰਨੀ ਆ ਮੈਂ ਨੀਵੀਂ ਛੱਡੀ ਨਾ ਇਸ ਜਗ੍ਹਾ 'ਤੇ ਲੋਹੇ ਦੀ ਜਿਹੜੀ ਨਾ ਗ੍ਰਿਲ ਲੱਗੇਗੀ ਬਾਅਦ ਪਰਲੀ ਸਾਈਡ 'ਤੇ ਵੀ ਅਤੇ ਇਸ ਸਾਈਡ 'ਤੇ ਵੀ ਔਰ ਨੀਵੀਂ ਥੋੜ੍ਹੀ ਇਸ ਕਰਕੇ ਛੱਡੀਏ ਤਾਂ ਕਿ ਬੈਕ ਸਾਈਡ ਤੋਂ ਨਾ ਕੁਛ ਵੇਖਣੀ ਵੁਖਣੀ ਹੋਵੇ ਰਾਤ ਨੂੰ ਪਹਿਰਾ ਵਗੈਰਾ ਬੈਟਰੀ ਵਗੈਰਾ ਲਾਉਣੀ ਹੋਵੇ ਨਾ ਤਾਂ ਬੜੀ ਆਸਾਨੀ ਨਾਲ ਜੇ ਨਿਗਾਹ ਪਹੁੰਚ ਜਾਂਦੀ ਬਾਕੀ ਇਸ ਸਾਈਡ ਤੋਂ ਨਾ ਕਾਫੀ ਜ਼ਿਆਦਾ ਉੱਚੀ ਦੀਵਾਰ ਹੈਗੀ ਖੇਤਾਂ ਵਾਲੀ ਸਾਈਡ ਕਾਫੀ ਜ਼ਿਆਦਾ ਡੂੰਘੀ ਹੈ ਇਸ ਸਾਈਡ ਤੋਂ ਮਹਿਸੂਸ ਹੋ ਰਿਹਾ ਕਿ ਦੀਵਾਰ ਜਿਹੜੀ ਹੈ ਨਾ ਸਿਰਫ ਔਰ ਸਿਰਫ 4-5 ਫਿੱਟ ਦੀ ਹੈ ਮਸਾਂ 4-1 ਫਿੱਟ ਦੀ ਲੇਕਿਨ ਪਰਲੀ ਸਾਈਡ ਤੋਂ ਅਗਰ ਦੇਖਿਆ ਜਾਵੇ ਨਾ ਜਿਸ ਸਾਈਡ 'ਤੇ ਖੇਤ ਹੈਗੇ ਅਤੇ ਕਮ ਅਜ਼ ਕਮ ਦੀਵਾਰ 10-12 ਫੁੱਟ ਦੀ ਦੀਵਾਰ ਹੈਗੀ ਕਿਉਂਕਿ ਤਕਰੀਬਨ 7-8 ਫੁੱਟ ਉੱਚੀ ਜਿਹੜੀ ਹੈਗੀ ਨਾ ਇਹ ਵਾਲੀ ਜ਼ਮੀਨ ਹੈਗੀ ਆ ਖੇਤਾਂ ਦੇ ਹਿਸਾਬ ਨਾਲ ਇਸ ਸਾਈਡ ਤੋਂ ਨੀਵੀਂ ਲੱਗ ਰਹੀ ਆ ਲੇਕਿਨ ਬਿਲਕੁਲ ਪਰਲੀ ਸਾਈਡ ਤੋਂ ਕੋਈ ਡਰ ਖਤਰਾ ਨਹੀਂ ਹੈ ਕਿ ਪਰਲੀ ਸਾਈਡ ਤੋਂ ਕੋਈ ਚੋਰ ਵਗੈਰਾ ਆ ਜਾਵਣ ਐਸਾ ਕੋਈ ਮਸਲਾ ਹੀ ਕੋਈ ਨਹੀਂ ਹੈ ਇਸੇ ਕਰਕੇ ਨਾ ਬੈਕ ਸਾਈਡ ਤੋਂ ਥੋੜ੍ਹੀ ਜਿਹੀ ਨੀਵੀਂ ਦੀਵਾਰ ਛੱਡੀ ਆ ਇੱਕ ਤਾਂ ਬੈਕ ਸਾਈਡ ਤੋਂ ਖੇਤ ਵਗੈਰਾ ਨਜ਼ਰ ਆਉਂਦੇ ਨੇ ਕਾਫੀ ਖੂਬਸੂਰਤ ਲੱਗਦੇ ਨੇ ਨਲਕੇ ਦਾ ਕੰਮ ਤਾਂ ਕੰਪਲੀਟ ਹੋ ਗਿਆ ਸੀ ਮਿੰਨੀ ਜ਼ੂ ਦਾ ਇਨਸ਼ਾਅੱਲਾ ਹੁਣ ਇਹ ਵਾਲਾ ਜਿਹੜਾ ਮੋਟਰ ਹੈਗੀ ਨਾ ਇਹ ਹੁਣ ਮਿਸਤਰੀ ਨਾਲ ਮਸ਼ਵਰਾ ਕਰ ਰਹੇ ਕਿ ਮੋਟਰ ਜਿਹੜੀ ਨਾ ਇਹ ਵਿੱਚ ਪੂਰ ਦੇਵਾਂਗੇ ਇਸ ਜਗ੍ਹਾ 'ਤੇ ਇੱਥੇ ਮੋਟਰ ਲਾ ਕੇ ਅਤੇ ਇਹ ਤੋਂ ਕਨੈਕਸ਼ਨ ਦੇ ਕੇ ਨਾ ਮੋਟਰ ਦੁਕਾਨ ਦੇ ਅੰਦਰ ਜਿਹੜੀ ਨਾ ਰੱਖਣੀ ਹੈ ਔਰ ਮੋਟਰ ਵੀ ਉਦੋਂ ਲੱਗ ਸਕਦੀ ਹੈ ਜਦੋਂ ਇੱਕ ਇਹ ਵਾਲਾ ਦਰਵਾਜ਼ਾ ਲੱਗੇਗਾ ਉਸ ਤੋਂ ਇਲਾਵਾ ਇਹ ਵਾਲਾ ਦਰਵਾਜ਼ਾ ਵੱਡਾ ਜਿਹੜਾ ਹੈਗਾ ਨਾ ਸ਼ਟਰ ਲੱਗੇਗਾ ਬੇਗਮ ਸਾਹਿਬਾਂ ਨੇ ਸੁਬਹ ਸੁਬਹ ਜਿਹੜਾ ਹੈਗਾ ਨਾ ਤਰਬੂਜ਼ ਕੱਟ ਕੇ ਨਾ ਵਿੱਚ ਫਰਿੱਜ 'ਤੇ ਰੱਖਿਆ ਸੀ ਇਹ ਦੇਖੋ ਮਾਸ਼ਾਅੱਲਾ ਔਰ ਰਖਾਇਆ ਹੀ ਮੈਂ ਸੀ ਓਏ ਹੋਏ ਹੋਏ ਠੰਡਾ ਠਾਰ ਹੋਇਆ ਪਿਆ ਓਏ ਹੋਏ ਹੋਏ ਮਾਸ਼ਾਅੱਲਾ ਇਹ ਦੇਖੋ ਸਾਈਡਾਂ 'ਤੇ ਨਾ ਬਰਫ਼ ਜੰਮੀ ਹੋਈ ਹੈ ਛੋਟੇ ਛੋਟੇ ਕਾਂਚਰੇ ਜੇ ਤੁਹਾਨੂੰ ਨਜ਼ਰ ਆ ਰਹੇ ਹੋਣਗੇ ਬਿਲਕੁਲ ਠੰਡਾ ਠਾਰ ਹੋਇਆ ਪਿਆ ਮਾਸ਼ਾਅੱਲਾ ਨਮਕ ਵਗੈਰਾ ਚੱਕਦੇ ਹਾਂ ਔਰ ਆਪਣੇ ਜਿਹੜਾ ਨਾ ਅੰਦਰ ਬਹਿ ਕੇ ਜਾ ਕੇ ਖਾਵਾਂਗੇ ਨਮਕ ਵੀ ਸਾਡਾ ਜਿਹੜਾ ਹੈਗਾ ਨਾ ਖਤਮ ਹੋਇਆ ਪਿਆ ਬਾਕੀ ਕਰਦੇ ਹਾਂ ਜੀ ਅੱਜ ਦਾ ਵਲਾਗ ਖਤਮ ਇਨਸ਼ਾਅੱਲਾ ਜੀ ਕੱਲ੍ਹ ਮੁਲਾਕਾਤ ਹੁੰਦੀ ਆ ਖੁਦਾ ਹਾਫਿਜ਼ ਸਰਨਗੀਬਾਨ ਔਰ ਕਮੈਂਟ ਕਰਕੇ ਦੱਸਣਾ ਦੇਖ ਲਓ ਕਿੱਡੇ ਕਿੱਡੇ ਛੋਟੇ ਛੋਟੇ ਮੋਟੂ ਪੱਤਰੂ ਹੈਗੇ ਸੀ ਜਦੋਂ ਜਿਹੜਾ ਨਾ ਲੈ ਕੇ ਆਉਂਦੇ ਸੀ ਬਿਲਕੁਲ ਬਾਲ ਹੀ ਕੋਈ ਨਹੀਂ ਹੈਗਾ ਸੀ ਨੰਗੇ ਪਟੰਗੇ ਜੇ ਔਰ ਮਾਸ਼ਾਅੱਲਾ ਹੁਣ ਜਿਹੜਾ ਹੈ ਨਾ ਉੱਡਣ ਲੱਗ ਗਏ ਔਰ ਸਮਝ ਲਓ ਕਿ ਵੇਖਦਿਆਂ ਔਰ ਕਿਤਨੇ ਤਕਰੀਬਨ ਥੋੜ੍ਹੇ ਦਿਨ ਮਹੀਨਾ ਸਵਾ ਮਹੀਨਾ ਹੋਵੇਗਾ ਸਹੀ ਵੱਡੇ ਹੋ ਗਏ ਨੇ ਮੈਂ ਯਾਦ ਬੋਲਦਾ ਉਹਨਾਂ ਨੂੰ ਤਾਂ ਫਿਰ ਜਿਹੜਾ ਨਾ ਬੋਲਣ ਲੱਗ ਜਾਂਦੇ ਨੇ ਹਾਂ ਕੀ ਗੱਲ ਹੈ ਹੈਲੋ ਹੈਲੋ ਆ ਜਾਓ ਜਲਦੀ ਕਰੋ ਉੱਪਰ ਆ ਜਾਓ ਉੱਪਰ ਆ ਜਾਓ ਉੱਪਰ ਆ ਜਾਓ
आजो ऊपर ऊपर आओ ऊपर ऊपर आओ ऊपर आओ ऊपर आओ जल्दी करो आजो। मेरा कहना ही नहीं मानते पे इन्होंने बालक ही सीखना बोलने का। आजो ऊपर आजो जल्दी करो ऊपर आ जाओ जल्दी करो ऊपर आ जाओ मिठू। ऊपर नहीं आ रहे मेरा ना कहना नहीं मानते पे।